ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਨਾਰਥ ਅਮਰੀਕਾ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਿੰਦਰ ਸਿੰਘ। ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਸਿਨਸਿਨੇਟੀ ਵਿਖੇ ਸ਼ਰਧਾ ਅਤੇ ਸਤਿਕਾਰ ਦੇ ਨਾਲ ਮਨਾਇਆ ਗਿਆ ਸ੍ਰੀ ਗੁਰੂ ਨਾਨਕ ਦੇਵ ਜੀ ਦਾ 554ਵਾਂ ਪ੍ਰਕਾਸ਼ ਪੁਰਬ। ਗੁਰਪੁਰਬ ਦੇ ਸੰਬੰਧ ਵਿੱਚ 3 ਦਿਨਾਂ ਵਿਸ਼ੇਸ਼ ਕੀਰਤਨ ਦਰਬਾਰ ਸਜਾਏ ਗਏ। ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਨੇ ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਨੂੰ ਵਾਈਟ ਹਾਊਸ ਦੇ ਵਿੱਚ ਆਉਣ ਦਾ ਦਿੱਤਾ ਸੱਦਾ। ਫੌਜੀ ਮਦਦ ਸਮੇਤ ਕਈ ਮੁੱਦਿਆਂ ਉੱਤੇ ਹੋ ਸਕਦੀ ਹੈ ਚਰਚਾ। ਅਮਰੀਕਾ ਦੇ ਟੈਨੇਸੀ ਦੇ ਵਿੱਚ ਭਿਆਨਕ ਤੂਫਾਨ, 6 ਲੋਕਾਂ ਦੀ ਮੌਤ ਅਤੇ 20 ਤੋਂ ਵਧੇਰੇ ਜ਼ਖਮੀ। 85,000 ਘਰਾਂ ਦੀ ਬਿਜਲੀ ਹੋਈ ਬੰਦ। ਓਨਟਾਰੀਓ ਸਿੱਖ ਗੁਰਦੁਆਰਾ ਕੌਂਸਲ ਦੇ ਸੇਵਾਦਾਰਾਂ ਦੀ ਨਵੀਂ ਕਮੇਟੀ ਦੀ ਹੋਈ ਚੋਣ। ਸਰਦਾਰ ਓਂਕਾਰ ਸਿੰਘ ਗਰੇਵਾਲ ਬਣੇ ਨਵੀਂ ਕਮੇਟੀ ਦੇ ਚੇਅਰਮੈਨ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ 554ਵਾਂ ਪ੍ਰਕਾਸ਼ ਪੁਰਬ ਅਮਰੀਕਾ ਦੇ ਸੂਬੇ ਓਹਾਈਓ ਦੇ ਸ਼ਹਿਰ ਸਿਨਸਿਨੇਟੀ ਵਿਖੇ ਗੁਰਦੁਆਰਾ ਗੁਰੂ ਨਾਨਕ ਸੁਸਾਇਟੀ ਆਫ ਗ੍ਰੇਟਰ ਸਿਨਸਿਨੇਟੀ ਦੀ ਸਮੂਹ ਸਾਧ ਸੰਗਤ ਵੱਲੋਂ ਬੜੀ ਸ਼ਰਧਾ ਅਤੇ ਉਤਸ਼ਾਹ ਦੇ ਨਾਲ ਮਨਾਇਆ ਗਿਆ। ਗੁਰਪੁਰਬ ਦੇ ਸੰਬੰਧ ਵਿੱਚ 3 ਦਿਨਾਂ ਵਿਸ਼ੇਸ਼ ਕੀਰਤਨ ਦਰਬਾਰ ਸਜਾਏ ਗਏ ਸਨ। ਅਖੀਰਲੇ ਦਿਨ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਸੰਗਤਾਂ ਰਸ ਭਿੰਨੇ ਕੀਰਤਨ ਦੇ ਵਿੱਚ ਲੀਨ ਹੋ ਗਈਆਂ। ਇਨ੍ਹਾਂ ਸਮਾਗਮਾਂ ਦੌਰਾਨ ਇਨ੍ਹਾਂ ਸਾਜ਼ਾਂ ਦੀ ਸੰਗਤ ਖਾਸ ਕਰ ਬੱਚਿਆਂ ਨੂੰ ਸਿੱਖਿਆ ਦੇਣ ਦੇ ਲਈ ਵਰਕਸ਼ਾਪ ਦਾ ਵੀ ਪ੍ਰਬੰਧ ਕੀਤਾ ਗਿਆ ਸੀ। ਇਸ ਦੇ ਵਿੱਚ ਜਥੇ ਨੇ ਇਨ੍ਹਾਂ ਸਾਜ਼ਾਂ ਦੀ ਮਹੱਤਤਾ, ਇਹਨਾਂ ਨੂੰ ਕਿਵੇਂ ਵਜਾਉਣਾ ਹੈ, ਇਸ ਸੰਬੰਧੀ ਸੰਪੂਰਨ ਜਾਣਕਾਰੀ ਦਿੱਤੀ। ਸਮਾਗਮਾਂ ਦੇ ਦੂਜੇ ਦਿਨ ਨਿਸ਼ਾਨ ਸਾਹਿਬ ਦੀ ਸੇਵਾ ਉਪਰੰਤ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਅਤੇ 5 ਪਿਆਰਿਆਂ ਦੀ ਅਗਵਾਈ ਹੇਠ ਨਗਰ ਕੀਰਤਨ ਵੀ ਸਜਾਏ ਗਏ। ਇਸ ਦੌਰਾਨ ਤਿੰਨੋਂ ਦਿਨ ਗੁਰੂ ਕਾ ਲੰਗਰ ਵੀ ਅਤੁੱਟ ਵਰਤਾਇਆ ਗਿਆ। ਰੂਸ ਅਤੇ ਯੂਕਰੇਨ ਦੇ ਵਿਚਾਲੇ ਜੰਗ ਅਜੇ ਖਤਮ ਨਹੀਂ ਹੋਈ ਹੈ। ਯੂਕਰੇਨ ਕਈ ਦੇਸ਼ਾਂ ਦੀ ਮਦਦ ਨਾਲ ਰੂਸ ਉੱਤੇ ਲਗਾਤਾਰ ਹਮਲਾ ਕਰ ਰਿਹਾ ਹੈ। ਇਸ ਸੰਦਰਭ ਦੇ ਵਿੱਚ ਅਮਰੀਕਾ ਨੇ ਕਈ ਵਾਰ ਯੂਕਰੇਨ ਨੂੰ ਫੌਜੀ ਸਹਾਇਤਾ ਦਿੱਤੀ ਹੈ। ਇਸੇ ਤਹਿਤ ਯੂਐਸ ਦੇ ਰਾਸ਼ਟਰਪਤੀ ਜੋ ਬਾਈਡਨ ਨੇ 12 ਦਸੰਬਰ ਨੂੰ ਵਾਈਟ ਹਾਊਸ ਦੇ ਵਿੱਚ ਇੱਕ ਮੀਟਿੰਗ ਦੇ ਵਿੱਚ ਯੂਕਰੇਨ ਦੇ ਰਾਸ਼ਟਰਪਤੀ ਵਲੋਦੀਮੀਰ ਜ਼ੈਲੈਂਸਕੀ ਨੂੰ ਸੱਦਾ ਦਿੱਤਾ। ਇਸ ਬੈਠਕ ਦੇ ਵਿੱਚ ਫੌਜੀ ਮਦਦ ਸਮੇਤ ਕਈ ਮੁੱਦਿਆਂ ਉੱਤੇ ਚਰਚਾ ਹੋ ਸਕਦੀ ਹੈ। ਰਾਸ਼ਟਰਪਤੀ ਬਾਈਡਨ ਅਤੇ ਜ਼ੈਲੈਂਸਕੀ ਯੂਕਰੇਨ ਨੂੰ ਫੌਰੀ ਲੋੜਾਂ ਉੱਤੇ ਚਰਚਾ ਕਰਨਗੇ ਅਤੇ ਦੱਸ ਦਈਏ ਕਿ ਇਹ ਮੀਟਿੰਗ ਉਸ ਸਮੇਂ ਹੋ ਰਹੀ ਹੈ ਜਦੋਂ ਵਾਈਟ ਹਾਊਸ ਕਾਂਗਰਸ ਦੇ ਨਾਲ ਇੱਕ ਸਮਝੌਤੇ ਉੱਤੇ ਪਹੁੰਚਣ ਦੀ ਕੋਸ਼ਿਸ਼ ਕਰ ਰਿਹਾ ਹੈ ਜੋ ਯੂਕਰੇਨ ਅਤੇ ਇਜ਼ਰਾਈਲ ਨੂੰ ਫੌਜੀ ਸਹਾਇਤਾ ਪ੍ਰਦਾਨ ਕਰੇਗਾ। ਇਜ਼ਰਾਈਲ ਅਤੇ ਹਮਾਸ ਦੇ ਵਿਚਾਲੇ ਚੱਲ ਰਹੀ ਜੰਗ ਦੇ ਵਿੱਚ ਬੀਤੇ ਹਫ਼ਤੇ ਨਿਊਯਾਰਕ ਦੇ ਵਿੱਚ ਇੱਕ ਯਹੂਦੀ ਧਾਰਮਿਕ ਸਥਾਨ ਦੇ ਬਾਹਰ 2 ਗੋਲੀਆਂ ਚਲਾਈਆਂ ਗਈਆਂ, ਜਿਸ ਨੂੰ ਲੈ ਕੇ ਗਵਰਨਰ ਕੈਥੀ ਹੋਚੂਲ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਉਹਨਾਂ ਕਿਹਾ ਹੈ ਕਿ ਇਹ ਘਟਨਾ ਨਫ਼ਰਤੀ ਅਪਰਾਧ ਦੀ ਹੈ। ਹੋਚਲ ਨੇ ਕਿਹਾ ਹੈ ਕਿ ਘਟਨਾ ਨੂੰ ਅੰਜਾਮ ਦੇਣ ਵਾਲਾ ਇੱਕ ਸਥਾਨਕ ਨਾਗਰਿਕ ਹੈ। ਦੱਸ ਦਈਏ ਕਿ ਗੋਲੀਬਾਰੀ ਦੇ ਸਮੇਂ ਧਾਰਮਿਕ ਸਥਾਨ ਦੇ ਅੰਦਰ ਕੁਝ ਬੱਚੇ ਵੀ ਮੌਜੂਦ ਸਨ, ਜਿਨ੍ਹਾਂ ਨੂੰ ਉਹਨਾਂ ਦੇ ਮਾਪਿਆਂ ਕੋਲ ਭੇਜ ਦਿੱਤਾ ਗਿਆ। ਹੋਚੂਲ ਨੇ ਕਿਹਾ ਹੈ ਕਿ ਪੁਲਿਸ ਦੇ ਵੱਲੋਂ ਦੋਸ਼ੀ ਨੂੰ ਜਲਦੀ ਫੜ ਲਿਆ ਜਾਵੇਗਾ ਅਤੇ ਸਖਤ ਸਜ਼ਾ ਦਿੱਤੀ ਜਾਵੇਗੀ। The suspect is a 28-year-old local resident who is walking around outside the synagogue acting very suspicious. According to witnesses, he fired off a round from a shotgun while making threatening statements. After the shots were fired, the police were called, and on the premises was an early childhood center with at least 24 children, preschoolers, who were on the premises. The parents were contacted. The facility went immediately into lockdown, and as of this time, the parents have been able to retrieve their children, and the lockdown has been lifted. All the children have been released safely. Federal law enforcement is currently leading the investigation with the support of New York State Police, who were on site at the time, immediately following the incident, as well as the Albany Police as well. New York State Hate Crimes Department agency is involved. I immediately called the rabbi. I knew this rabbi because literally on October 7th, after the horrific attack on Israel, I went to this synagogue and I spoke.
So I spoke with Dr. Rabbi Anderson tonight and assured her that the state of New York will do everything possible to restore the sense of security that her congregation needs at this time. I will also be planning to attend at this time Shabbat services at this temple Friday evening. As we've talked about before, after the October 7th attacks, I've directed our state police as well as the National Guard to be on high alert. They have been conducting surveillance and created a presence at synagogues, yeshivas, museums, cultural centers, all vulnerable targets throughout the state of New York ever since October 7th. And especially during the holiday season, as we begin Hanukkah tonight, I directed earlier this week that they continue to actually increase their presence at all these locations. This builds on the significant efforts that we've already undertaken. ਅਮਰੀਕਾ ਤੋਂ 12 ਸਾਲਾਂ ਬਾਅਦ ਭਾਰਤ ਆਏ ਜ਼ਿਲ੍ਹਾ ਤਰਨਤਾਰਨ ਅਧੀਨ ਆਉਂਦੇ ਪਿੰਡ ਭੈਲ ਦੇ ਨੌਜਵਾਨ ਦਲਜੀਤ ਸਿੰਘ ਦੀ ਜਲੰਧਰ ਵਿਖੇ ਕੁਝ ਲੋਕਾਂ ਦੇ ਵੱਲੋਂ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਮ੍ਰਿਤਕ ਨੌਜਵਾਨ ਦੇ ਪਰਿਵਾਰ ਦਾ ਰੋ ਕੇ ਬੁਰਾ ਹਾਲ ਹੈ ਅਤੇ ਪਰਿਵਾਰ ਦਾ ਦਰਦ ਵੇਖਿਆ ਨਹੀਂ ਜਾ ਰਿਹਾ। ਮ੍ਰਿਤਕ ਨੌਜਵਾਨ ਦੀ ਭੈਣ ਕਾਫੀ ਦੁੱਖ ਦੇ ਵਿੱਚ ਹੈ। ਪਰਿਵਾਰ ਦੇ ਵੱਲੋਂ ਦੱਸਿਆ ਗਿਆ ਹੈ ਕਿ ਮ੍ਰਿਤਕ ਨੌਜਵਾਨ ਜਲੰਧਰ ਵਿਖੇ ਧੁਮਾਨ ਦੀ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਨ ਲਈ ਘਰੋਂ ਤਿਆਰ ਹੋ ਕੇ ਗਿਆ ਸੀ, ਜਿੱਥੇ ਕੁਝ ਹਥਿਆਰਬੰਦ ਲੋਕਾਂ ਨੇ ਉਸ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ। ਪੀੜਤ ਪਰਿਵਾਰ ਦੇ ਵੱਲੋਂ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਗੱਲ ਹੈ, ਲੜਕਾ 12 ਸਾਲ ਬਾਅਦ ਆਇਆ ਸੀਗਾ ਅਮਰੀਕਾ ਤੋਂ ਤੇ ਕੋਈ ਵਜ੍ਹਾ ਰੰਜਿਸ਼ ਦਾ ਤੇ ਜਿਹਦੀ ਪਤਾ ਨਹੀਂ ਲੱਗਾ, ਲੇਕਿਨ ਫੰਕਸ਼ਨ ਤੇ ਗਏ ਬੱਚੇ ਤੇ ਉੱਥੇ ਹੀ ਉਹ ਜਿਹਨੇ ਮਤਲਬ ਇਹ ਵਾਕਿਆ ਕੀਤਾ ਵਾ ਉਸ ਲੜਕੀ ਦਾ ਵੀ ਇਹ ਕੋਈ ਪਤਾ ਨਹੀਂ ਲੱਗਣ ਡਿਆ ਵੀ ਕੌਣ ਇਹਦੇ ਨਾਲ ਸੀਗਾ। ਬਾਕੀ ਕਾਨੂੰਨੀ ਕਾਰਵਾਈ ਚੱਲ ਰਹੀ ਆ, ਪੋਸਟਮਾਰਟਮ ਦੀ ਰਿਪੋਰਟ ਤੋਂ ਪਤਾ ਲੱਗੇਗਾ ਵੀ ਕੀ ਵੈਪਨ ਚੱਲਿਆ ਤੇ ਕੀ ਹੋਇਆ ਵਾ। ਤੇ ਦੂਸਰੀ ਬੜੀ ਦੁੱਖ ਵਾਲੀ ਗੱਲ ਆ, ਪਰਿਵਾਰ ਬੜਾ ਵਧੀਆ ਸੀਗਾ, ਇਹ ਸਾਰਾ ਪਰਿਵਾਰ ਬਹੁਤ ਚੰਗਾ ਪਰਿਵਾਰ ਸੀਗਾ ਜੀ ਤੇ ਨੇਕ ਆਪਣੀ ਕਮਾਈ ਕਰਨ ਵਾਲੇ ਸੀ। ਕਿੰਨੇ ਨਾ ਕਿਸੇ ਨਾਲ ਵੀ ਇਹਨਾਂ ਦਾ ਕੋਈ ਜਾਤੀ ਦੁਸ਼ਮਣੀ ਨਹੀਂ ਸੀ, ਇਹ ਤੇ ਆਪਣੀ ਕਮਾਈ ਕਰਨ ਵਾਲੇ ਬੰਦੇ ਸੀ। ਤੇ ਦੁੱਖ ਇਸ ਗੱਲ ਦਾ ਵੀ ਬੱਚਾ 12 ਸਾਲ ਬਾਅਦ ਆਇਆ ਤੇ ਅਸੀਂ ਇਹੋ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਇਹਦਾ ਇਨਸਾਫ ਹੋਵੇ ਤੇ ਪਰਿਵਾਰ ਨੂੰ ਇਨਸਾਫ ਮਿਲੇ ਜੀ। ਹਾਂ ਬਸ ਉਹਦੇ ਬੇਟੇ ਦਾ ਮਤਲਬ ਸਹੁਰਿਆਂ ਵੱਲੋਂ ਬੇਟੇ ਦਾ ਧਮਾਨ ਸੀਗਾ, ਮਤਲਬ ਜਿੱਦਾਂ ਆਪਾਂ ਕਰਦੇ ਆ ਉਹ ਢਿੱਲੋਂ ਪੈਲਸ ਦੇ ਵਿੱਚ ਹਾਂ ਉੱਥੇ ਸਾਡੇ ਰਿਸ਼ਤੇਦਾਰਾਂ ਦੇ ਵਿੱਚੋਂ ਹੀ ਉਹਦਾ ਸੰਧੂ ਹੀ ਸਮਝੋ ਲੱਗਦਾ ਸੀਗਾ। ਉਹਨੇ ਬਾਥਰੂਮ ਦੇ ਵਿੱਚ ਪਿਸ਼ਾਬ ਕਰਨ ਡਿਆ ਤੇ ਮਗਰੋਂ ਜਾ ਕੇ ਗੋਲੀਆਂ ਮਾਰ। ਕੋਈ ਵਜ੍ਹਾ ਰੰਜਿਸ਼ ਦਾ ਕੋਈ ਪਤਾ ਨਹੀਂ? ਰੰਜਿਸ਼ ਦਾ ਕੋਈ ਪਤਾ ਨਹੀਂ ਅਜੇ ਤੱਕ ਨਹੀਂ ਲੱਗਾ ਵੀ ਕੀ ਵਜ੍ਹਾ ਸੀ, ਕਿਹੜੀ ਗੱਲ ਉਹਨੇ ਗੋਲੀਆਂ ਮਾਰੀਆਂ ਉਹ ਬਾਰੇ ਅਜੇ ਕਲੀਅਰ ਪੁਲਿਸ ਕਰਨ ਰਹੀ ਆ। ਬੰਦੇ ਸਾਡੇ ਪੁਲਿਸ ਕਰ ਰਹੀ ਕਾਰਵਾਈ? ਹਾਂ ਪੁਲਿਸ ਕਾਰਵਾਈ, ਸਾਡੇ ਪਤਵੰਤੇ ਬੰਦੇ ਗਏ ਉੱਥੇ ਜਲੰਧਰ, ਹਾਂ 10-12 ਬੰਦੇ ਪੰਚਾਇਤ ਉੱਤੇ ਉਹ ਥਾਣੇ ਦੇ ਵਿੱਚ ਕਾਰਵਾਈ ਕਰਾਉਣ ਦੇ, ਨਾਲੇ ਪੋਸਟਮਾਰਟਮ ਵਗੈਰਾ ਸਾਰਾ ਉੱਥੇ ਕਰਾਉਣ ਦੇ ਆ। ਹਾਂਜੀ ਪਰਿਵਾਰ ਦੀ ਕੀ ਮੰਗ ਹੈ ਸਰਕਾਰ ਕੋਲੋਂ? ਸਾਡੀ ਇਹੋ ਹੀ ਮੰਗ ਜੀ, ਸਾਡਾ ਬੇਟਾ 13 ਸਾਲਾਂ ਬਾਅਦ ਅਮਰੀਕਾ ਚੋਂ ਆਇਆ ਸੀ। ਕਿੰਨਾ ਚਿਰ ਪਹਿਲਾਂ ਆਇਆ ਇਹ? ਅੱਜ ਤੋਂ 20 ਦਿਨ ਪਹਿਲੋਂ ਆਇਆ। ਹਾਂਜੀ ਕੋਈ ਪਤਾ ਨਹੀਂ ਲੱਗਾ ਕਾਰਨ? ਹਾਂਜੀ ਹਾਂ ਘਰੋਂ ਖੁਸ਼ੀ ਦਾ ਗਏ ਆ, ਸਾਰਾ ਪਰਿਵਾਰ ਹੀ ਗਿਆ ਨਾਲ, ਮਤਲਬ ਛੋਟਾ ਭਾਈ ਵੀ ਉਹਦਾ ਭਰਾ ਵੀ ਗਿਆ ਵਾ, ਭਰਜਾਈਆਂ ਵੀ ਦੋਵੇਂ ਗਈਆਂ ਵਾ ਤੇ ਮਤਲਬ ਉੱਥੇ ਸਾਨੂੰ ਤੇ ਬਸ 4:30 ਵਜੇ ਫੋਨ ਆਇਆ ਵੀ ਤੁਹਾਡੇ ਬੇਟੇ ਨੂੰ ਗੋਲੀਆਂ ਮਾਰੀਆਂ ਗਈਆਂ ਜੀ। ਇਹਦਾ ਵਿਆਹ ਹੋਇਆ ਇਹ? ਨਹੀਂ, ਇਹ ਉੱਥੇ ਅਮਰੀਕਾ ਦੇ ਵਿੱਚ ਕਨੈਕਟ ਮੈਰਿਜ ਹੋਈ ਆ ਗੋਰੀ ਦੇ ਨਾਲ। ਹਾਂਜੀ ਉਹ ਮਤਲਬ ਅਮਰੀਕਾ ਚੋਂ ਆਉਣ ਡਈ ਆ ਵਾਪਸ। ਅਮਰੀਕਾ ਦੇ ਸੈਂਟਰਲ ਟੈਨੇਸੀ ਦੇ ਵਿੱਚ ਆਏ ਭੂਚਾਲ ਕਾਰਨ 6 ਲੋਕਾਂ ਦੀ ਮੌਤ ਹੋ ਗਈ ਹੈ ਤੇ 20 ਤੋਂ ਵੱਧ ਜ਼ਖਮੀ ਨੇ। ਤੂਫਾਨ ਕਾਰਨ ਕਈ ਸ਼ਹਿਰਾਂ ਦੇ ਵਿੱਚ ਘਰਾਂ ਅਤੇ ਦੁਕਾਨਾਂ ਨੂੰ ਨੁਕਸਾਨ ਪਹੁੰਚਿਆ। ਅਧਿਕਾਰੀਆਂ ਨੇ ਦੱਸਿਆ ਹੈ ਕਿ ਕਾਉਂਟੀ ਦੇ ਵਿੱਚ ਤੂਫਾਨ ਆਉਣ ਤੋਂ ਬਾਅਦ ਇੱਕ ਬੱਚੇ ਸਮੇਤ 3 ਲੋਕਾਂ ਦੀ ਮੌਤ ਹੋਈ ਹੈ। ਹੋਰ 23 ਜ਼ਖਮੀਆਂ ਨੂੰ ਇਲਾਜ ਲਈ ਹਸਪਤਾਲ ਲਿਜਾਇਆ ਗਿਆ। ਕਲਾਸਕਵਿਲੇ ਦੇ ਮੇਅਰ ਜੋ ਪਿਟਸ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਇਹ ਦੁਖਦਾਈ ਖਬਰ ਹੈ ਅਤੇ ਸਾਡੀ ਹਮਦਰਦੀ ਉਹਨਾਂ ਲੋਕਾਂ ਦੇ ਪਰਿਵਾਰਾਂ ਦੇ ਨਾਲ ਹੈ ਜਿਨ੍ਹਾਂ ਨੇ ਤਬਾਹੀ ਦੇ ਵਿੱਚ ਆਪਣੇ ਅਜ਼ੀਜ਼ਾਂ ਨੂੰ ਗਵਾ ਦਿੱਤਾ ਹੈ। ਅਸੀਂ ਉਹਨਾਂ ਦੇ ਦੁੱਖ ਦੀ ਘੜੀ ਵਿੱਚ ਉਹਨਾਂ ਦੀ ਮਦਦ ਕਰਨ ਦੇ ਲਈ ਤਿਆਰ ਹਾਂ। Our hearts go out to all the families who are suffering from the enormous impact left in the wake of this tornado. It's going to take a lot of time, a lot of resources, and us coming together to get through this difficult time. Montgomery County government stands behind the community and will continue to deploy whatever resources we have available for restoration.
We've been on the ground and we've seen firsthand neighbors helping neighbors. We've heard stories of combat medics getting out with their jump bags to help people in the middle of the night and after the tornado. I've never been so proud to be mayor as right now. Right now we still have people, medical services and people clearing roads. We do have a shelter set up at Northeast High School where we're at right now. Our school system has really come together. We are going to be closing Clarksville Montgomery County schools for Monday and Tuesday as of now. There's also a shelter set up at Mosaic Church and a staging area there. Our community is strong and our faith is strong. We will get through this together. Please pray for all of those involved. There'll be plenty of details. There'll be plenty of opportunities for your viewers to see the devastation and hear about the stories. In the meantime, from a law enforcement perspective, please stay out of the way. When the sun goes down across the whole city, if you could settle in and get where you need to be for the evening, the less calls for service we have across the city, the more we can focus on the area where these perimeters are established. We had great cooperation from our citizenry last night, and I would like to maintain that the next few nights. Please adhere to our blue lights and our cars and those perimeters that are set up, roadblocks or whatever you have. You just steer clear of the area, especially North Clarksville, stretching all the way to Tinytown Road. If you could just do that, you will do us a great service. ਅਮਰੀਕਾ ਦੇ ਸ਼ਹਿਰ ਅਟਲਾਂਟਾ ਦੇ ਵਿੱਚ ਗੋਲੀਬਾਰੀ ਦੀ ਘਟਨਾ ਵਿੱਚ 3 ਲੋਕਾਂ ਦੀ ਮੌਤ ਹੋ ਗਈ ਹੈ ਅਤੇ ਇੱਕ ਵਿਅਕਤੀ ਜ਼ਖਮੀ ਹੈ। ਪੁਲਿਸ ਨੇ ਦੱਸਿਆ ਹੈ ਕਿ 3 ਲੋਕਾਂ ਨੂੰ ਮੌਕੇ ਉੱਤੇ ਮ੍ਰਿਤਕ ਐਲਾਨਿਆ ਗਿਆ ਅਤੇ ਚੌਥੇ ਵਿਅਕਤੀ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਘਟਨਾ ਬਾਰੇ ਅਜੇ ਕੋਈ ਜਾਣਕਾਰੀ ਸਪਸ਼ਟ ਨਹੀਂ ਹੈ। ਪੁਲਿਸ ਨੇ ਦੱਸਿਆ ਹੈ ਕਿ ਜਦੋਂ ਉਹ ਮੌਕੇ ਉੱਤੇ ਪਹੁੰਚੇ ਤਾਂ ਉਹਨਾਂ ਨੂੰ ਘਟਨਾ ਵਾਲੀ ਥਾਂ ਉੱਤੇ 3 ਲੋਕ ਜ਼ਖਮੀ ਹਾਲਤ ਵਿੱਚ ਮਿਲੇ ਜਿਨ੍ਹਾਂ ਨੂੰ ਹਸਪਤਾਲ ਲਿਜਾਇਆ ਗਿਆ। ਪੁਲਿਸ ਨੂੰ ਘਟਨਾ ਵਾਲੀ ਥਾਂ ਤੋਂ ਇੱਕ ਹੈਂਡਗਨ ਵੀ ਬਰਾਮਦ ਹੋਈ। ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। Based on information obtained over the course of these investigations, we strongly believe one suspect is responsible for all of the incidents. The suspect is in custody and no longer poses a threat to our Austin community. The first incident in Austin occurred at approximately 10:43 a.m. in the 7200 block of Berkman Drive, where an Austin Independent School District police officer was shot and injured. The second incident occurred at approximately 11:59 a.m. Austin 911 Communications received multiple calls for help at 7300 Shady Wood Drive, where a double homicide occurred involving a male and female victim. The third incident occurred at approximately 4:57 p.m. when Austin 911 received a call at 5701 West Slaughter Lane, where a male cyclist described he was shot and sustained non-life-threatening injuries. The fourth incident occurred at approximately 6:48 p.m. 911 received a call of a burglary of a residence in progress in the 5300 block of Austral Loop. The call was described as being in progress, and officers were dispatched at approximately 6:50 p.m. to a call titled Burglary Hotshot. At approximately 6:54 p.m., the initial responding officer, who was wearing an Austin Police Department uniform, arrived at the location and encountered a male suspect in the backyard of the residence. The male suspect immediately opened fire at the officer. The officer returned fire with his department-issued firearm in the direction of the male suspect. 1984 ਦੀ ਸਿੱਖ ਨਸਲਕੁਸ਼ੀ ਦੀ ਯਾਦ ਵਿੱਚ ਸਿੱਖ ਨੇਸ਼ਨ ਦੇ ਵੱਲੋਂ ਸਾਲਾਨਾ ਖੂਨਦਾਨ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ। ਇਸ ਤਹਿਤ ਇੱਕ ਖੂਨਦਾਨ ਕੈਂਪ ਬਰੈਂਪਟਨ ਦੇ ਖਾਲਸਾ ਕਮਿਊਨਿਟੀ ਸਕੂਲ ਵਿਖੇ ਲਗਾਇਆ ਗਿਆ। 25 ਸਾਲ ਪਹਿਲਾਂ ਸ਼ੁਰੂ ਹੋਈ ਇਸ ਮੁਹਿੰਮ ਦੇ ਨਾਲ ਵੱਡੀ ਗਿਣਤੀ ਵਿੱਚ ਲੋਕ ਜੁੜੇ ਹੋਏ ਨੇ ਜੋ ਸਿੱਖ ਸਿਧਾਂਤਾਂ ਅਨੁਸਾਰ ਬਿਨਾਂ ਕਿਸੇ ਭੇਦਭਾਵ ਤੋਂ ਗਰੀਬਾਂ ਦੀ ਸੇਵਾ ਕਰਨਾ ਆਪਣਾ ਪਹਿਲਾ ਫਰਜ਼ ਸਮਝਦੇ ਨੇ।
ਇਸ ਦੇ ਨਾਲ ਹੀ ਪ੍ਰਬੰਧਕੀ ਕਮੇਟੀ ਨੇ ਵੱਧ ਤੋਂ ਵੱਧ ਲੋਕਾਂ ਨੂੰ ਖੂਨਦਾਨ ਕਰਨ ਲਈ ਵੀ ਪ੍ਰੇਰਿਆ ਹੈ। ਸੋ ਅਸੀਂ ਅੱਜ ਸਾਰੇ ਇੱਥੇ ਬਲੱਡ ਨੇਸ਼ਨ ਵਾਈ ਸਿੱਖ ਨੇਸ਼ਨ ਦੀ ਕਲੀਨਿਕ ਤੇ ਇਕੱਠੇ ਹੋਏ ਹਾਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਿੱਖ ਕੌਮ ਵੱਲੋਂ ਨਵੰਬਰ 84 ਦੀ ਯਾਦ ਵਿੱਚ ਬਲੱਡ ਡੋਨੇਸ਼ਨ ਦਾ ਕੈਂਪ ਲਗਾਇਆ ਜਾ ਰਿਹਾ ਹੈ। ਇਹ ਕੈਂਪੇਨ ਹੈ ਜਿਹੜਾ ਇਟਸ ਅ ਕੈਂਪੇਨ ਅਗੇਂਸਟ ਜੈਨੋਸਾਈਡ। ਸੋ ਸਾਡੀ ਕੈਂਪੇਨ ਦੀ ਕੋਸ਼ਿਸ਼ ਇਹੀ ਹੈ ਕਿ ਜਿਸ ਤਰ੍ਹਾਂ ਦੀ ਜੈਨੋਸਾਈਡ ਸਿੱਖ ਕੌਮ ਨਾਲ ਹੋਈ ਹੈ, ਕਿਸੇ ਵੀ ਹੋਰ ਕੌਮ ਨਾਲ ਧਰਮ ਦੇ ਬੇਸ 'ਤੇ ਜਾਂ ਕਾਸਟ ਦੇ ਬੇਸ 'ਤੇ ਬਿਲਕੁਲ ਨਾ ਹੋਵੇ। ਸਾਰੇ ਇਨਸਾਨ ਨੂੰ ਆਪਣੀ ਜ਼ਿੰਦਗੀ ਜਿਉਣ ਦਾ ਹੱਕ ਹੈ। ਜੈਨੋਸਾਈਡ ਜਾਂ ਕਤਲੇਆਮ ਕਰਨ ਦਾ ਮਾਈਂਡ ਸੈੱਟ ਹੈ ਜਾਂ ਸੋਚ ਹੈ, ਉਹ ਸੋਚ ਇਸ ਦੁਨੀਆ 'ਚੋਂ ਖਤਮ ਹੋ ਜਾਵੇ। ਅਸੀਂ ਸਾਰੇ ਇੱਕ ਦੂਜੇ ਨਾਲ ਰਲ ਮਿਲ ਕੇ ਰਹੀਏ ਅਤੇ ਜੋ ਨਫ਼ਰਤ ਇੱਕ ਦੂਜੇ ਦੇ ਖਿਲਾਫ ਹੈ, ਉਹ ਨਫ਼ਰਤ ਇਸ ਦੁਨੀਆ 'ਚੋਂ ਖਤਮ ਹੋ ਜਾਵੇ। All human lives are very important. We should not let all human lives go. We should save the lives. And this campaign against genocide has been saving lives for the last 25 years. And this campaign has saved more than 176,000 lives during this month of November throughout Canada. And we are doing here in Ontario for the last 12 years. ਐਕਚੁਅਲੀ ਦਾ ਰੀਜ਼ਨ ਹੀ ਮੈਂ ਹੋਰਾਂ ਦੀ ਲਾਈਫ ਲਈ ਮੈਂ ਬਲੱਡ ਡੋਨੇਟ ਕਰਨਾ ਚਾਹੁੰਦਾ ਸੀ, ਤਾਂ ਕਿ ਜਿਹੜੇ ਲੋੜਵੰਦ ਆ, ਜਿਨ੍ਹਾਂ ਨੂੰ ਲੋੜ ਆ, ਉਹਨਾਂ ਨੂੰ ਮੈਂ ਬਲੱਡ ਦੇ ਸਕਾਂ ਆਪਦਾ, ਤਾਂ ਕਿ ਉਹ ਆਪਦੀ ਜ਼ਿੰਦਗੀ ਸਰਵਾਈਵ ਕਰ ਸਕਣ। ਬਰੈਂਪਟਨ ਸ਼ਹਿਰ ਦੇ ਵਿੱਚ ਰੈਂਟਲ ਪ੍ਰਾਪਰਟੀ ਦੇ ਮਾਲਕਾਂ ਨੂੰ ਨਵੇਂ ਰਿਹਾਇਸ਼ੀ ਰੈਂਟਲ ਲਾਇਸੈਂਸਿੰਗ ਪਾਇਲਟ ਪ੍ਰੋਗਰਾਮ ਅਧੀਨ ਲਾਇਸੈਂਸ ਦਾ ਨਵਾਂ ਕਾਨੂੰਨ ਪਾਸ ਕੀਤਾ ਗਿਆ ਹੈ। ਲਾਗੂ ਹੋਣ ਵਾਲੇ ਵਾਰਡਾਂ ਦੇ ਅੰਦਰ ਇਕਾਈਆਂ ਬੇਤਰਤੀਬੇ ਨਿਰੀਖਣਾਂ ਦੇ ਅਧੀਨ ਹੋਣਗੀਆਂ ਅਤੇ ਗੈਰ ਪਾਲਣਾ ਦੇ ਲਈ ਜੁਰਮਾਨੇ ਦਾ ਐਲਾਨ ਜਨਵਰੀ 2024 ਦੇ ਵਿੱਚ ਕੀਤਾ ਜਾਵੇਗਾ। ਸਿਟੀ ਆਫ ਬਰੈਂਪਟਨ ਆਪਣਾ ਨਵਾਂ ਰਿਹਾਇਸ਼ੀ ਰੈਂਟਲ ਲਾਇਸੈਂਸਿੰਗ ਪਾਇਲਟ ਪ੍ਰੋਗਰਾਮ 1 ਜਨਵਰੀ 2024 ਤੋਂ ਸ਼ੁਰੂ ਕਰ ਰਿਹਾ ਹੈ। ਪਾਇਲਟ ਪ੍ਰੋਗਰਾਮ ਦੇ ਟੀਚਿਆਂ ਦੇ ਵਿੱਚ ਸਥਾਨਕ ਆਂਢ ਗੁਆਂਢ ਦੇ ਸ਼ਾਂਤੀ ਨੂੰ ਬਣਾਏ ਰੱਖਣ ਦੇ ਵਿੱਚ ਮਦਦ ਕਰਨਾ, ਜਾਇਦਾਦ ਦੇ ਮਿਆਰ ਉੱਪਰ ਨਿਯਮਾਂ ਨੂੰ ਬਰਕਰਾਰ ਰੱਖਣਾ ਅਤੇ ਓਨਟਾਰੀਓ ਫਾਇਰ ਕੋਡ ਨੂੰ ਲਾਗੂ ਕਰਨ ਦੇ ਨਾਲ ਵਿਅਕਤੀਆਂ ਅਤੇ ਪਰਿਵਾਰਾਂ ਨੂੰ ਸੁਰੱਖਿਅਤ ਰੱਖਣਾ ਸ਼ਾਮਲ ਹੈ। That is absolutely necessary for the functioning of the city, or is it a nice to have addition? So we have a budget that really is frugal with taxpayer dollars. I'm going to share with you that there are some pressure points that we have made important investments. And because we found savings in our budgetary process, we've been able to not only deliver what is the lowest tax increase in the GTA, but we've been able to make some strategic investments in very important areas. So when I said we listened and listened relentlessly, one example of that is transit. I got on the bus with our transit manager on the busiest routes in the city, and we heard concerns about buses being packed. We have the fastest growing transit system in the country. And there's far too many buses that are full where transit riders can't get on. For that reason, one of our most significant investments in this year's budget is into public transit. We are adding a record 136 new transit operators and more than 108,000 service hours on addition. This is an unprecedented boost to public transit in Brampton. We understood that was a pain point for a transit system that was surging in ridership. I also want to note that one concern I heard from our town halls was about public safety. Our regional budget is responsible for public safety. Of course, we've already announced there'll be 135 additional new police officers and a major increase to the civilians that work at our 911 facility. But on a local level, we're also making some strategic investments to help with public safety. We're hiring new enforcement officers, bylaw officers. We're providing additional security in the downtown. But I think what is most innovative is we're using technology to help with public safety. So we are growing the number of automated speed enforcement cameras from 50 to 150. ਕੈਨੇਡਾ ਦੇ ਵੱਡੇ ਸੂਬੇ ਓਨਟਾਰੀਓ ਦੇ ਵਿੱਚ ਸਿੱਖ ਗੁਰਦੁਆਰਿਆਂ ਦੀ ਨੁਮਾਇੰਦਾ ਸੰਸਥਾ ਓਨਟਾਰੀਓ ਸਿੱਖ ਅਤੇ ਗੁਰਦੁਆਰਾ ਕੌਂਸਲ ਦੇ ਸੇਵਾਦਾਰਾਂ ਦੀ ਅੱਜ ਚੋਣ ਕੀਤੀ ਗਈ। ਨਵੀਂ ਕਮੇਟੀ ਦੇ ਵਿੱਚ ਸਰਦਾਰ ਓਂਕਾਰ ਸਿੰਘ ਗਰੇਵਾਲ ਨੂੰ ਚੇਅਰਮੈਨ ਬਣਾਇਆ ਗਿਆ। ਇਹਨਾਂ ਨਾਲ ਨਵੀਂ ਚੁਣੀ ਗਈ ਕਮੇਟੀ ਦੇ ਨਿਰਦੇਸ਼ਕਾਂ ਦੇ ਵਿੱਚ ਸਰਦਾਰ ਅਮਰਜੀਤ ਸਿੰਘ ਬ੍ਰੈਂਡਫੋਰਡ, ਸਰਦਾਰ ਹਰਬੰਸ ਸਿੰਘ ਜੰਡਾਲੀ, ਬੀਬੀ ਸੰਜੀਤ ਕੌਰ, ਸਰਦਾਰ ਸੁਖਦੇਵ ਸਿੰਘ ਢਿੱਲੋਂ ਅਤੇ ਨੌਜਵਾਨ ਪੀੜ੍ਹੀ ਵਿੱਚੋਂ
ਰਮਨਜੀਤ ਕੌਰ ਨੂੰ ਨਾਮਜ਼ਦ ਕੀਤਾ ਗਿਆ ਹੈ। ਇਹ ਕਮੇਟੀ ਸਨ 2024 ਅਤੇ 2025 ਦੇ ਵਿੱਚ ਹੋਣ ਵਾਲੀਆਂ ਸਾਰੀਆਂ ਸਰਗਰਮੀਆਂ ਦਾ ਪ੍ਰਬੰਧ ਕਰੇਗੀ। ਨਵੰਬਰ ਦਾ ਮਹੀਨਾ ਵਰਲਡ ਡਾਇਬੀਟੀਜ਼ ਡੇ ਵਜੋਂ ਰਾਖਵਾਂ ਹੈ। ਇਸ ਦੇ ਸੰਦਰਭ ਦੇ ਵਿੱਚ ਇਸ ਮਹੀਨੇ ਇੱਕ ਜਾਗਰੂਕਤਾ ਸਮਾਗਮ ਵੀ ਕੀਤਾ ਗਿਆ। ਜ਼ਿਕਰਯੋਗ ਹੈ ਕਿ ਮਿਸੀਸਾਗਾ ਦੇ ਵਿੱਚ ਡਾਇਬੀਟੀਜ਼ ਨੂੰ ਇਹ ਵੱਡੇ ਖਤਰੇ ਵਜੋਂ ਪਹਿਚਾਣਿਆ ਗਿਆ। ਅੰਕੜਿਆਂ ਦੇ ਵਿੱਚ ਇਹ ਅਨੁਮਾਨ ਲਗਾਇਆ ਗਿਆ ਸੀ ਕਿ 2025 ਤੱਕ 6 ਦੇ ਵਿੱਚੋਂ ਇੱਕ ਵਿਅਕਤੀ ਨੂੰ ਡਾਇਬੀਟੀਜ਼ ਹੋਣ ਦਾ ਖਦਸ਼ਾ ਹੋ ਸਕਦਾ ਹੈ ਅਤੇ ਅਜਿਹੇ ਹੀ ਇੱਕ ਪ੍ਰੋਗਰਾਮ ਦੇ ਵਿੱਚ ਡਾਇਬੀਟੀਜ਼ ਕੈਨੇਡਾ ਵੱਲੋਂ ਮੁਫਤ ਟੈਸਟਿੰਗ ਕਲੀਨਿਕਸ ਲਗਾਏ ਗਏ ਨੇ ਅਤੇ ਸ਼ੂਗਰ ਬਾਰੇ ਜਾਗਰੂਕਤਾ ਵਧਾਉਣ ਲਈ ਮਾਹਿਰਾਂ ਦੇ ਵੱਲੋਂ ਜਾਣਕਾਰੀ ਵੀ ਸਾਂਝੀ ਕੀਤੀ ਗਈ। ਤੇ ਅੱਜ ਦਾ ਦਿਨ ਜਿਹੜਾ ਇਹ ਸਾਰੇ ਵਰਲਡ ਦੇ ਵਿੱਚ ਹੀ 14th ਨਵੰਬਰ ਡਾਇਬੀਟੀਜ਼ ਅਵੇਅਰਨੈਸ ਡੇ। 14th ਨਵੰਬਰ ਕਿਉਂ ਕਿ ਸਰ ਫਰੈਡਰਿਕ ਬੈਂਟਿੰਗ ਦਾ ਜਿਹੜਾ ਜਨਮ ਦਿਨ ਸੀ 14th ਨੂੰ ਵਰਲਡ ਡਾਇਬੀਟੀਜ਼ ਜਿਨ੍ਹਾਂ ਨੇ ਇਨਸੂਲਿਨ ਪ੍ਰੋਵਾਈਡ ਕੀਤੀ ਸੀ ਵਰਲਡ ਨੂੰ। It's part of our responsibility is to educate the population on healthy diets, healthy active lifestyles, and hopefully we can move the yardstick forward and create a healthier community. ਇਹ ਜਿੰਨੇ ਵੀ ਸਾਡੇ ਸਿੱਖ ਮੋਟਰਸਾਈਕਲ ਕਲੱਬ ਦੇ ਰਾਈਡਰਸ ਹਨ, ਇਹ ਇੱਕ ਦਿਨ ਅਸੀਂ ਰਾਈਡ ਕਰਦੇ ਹਾਂ ਆਪਣੇ ਆਪਣੇ ਸ਼ਹਿਰ ਦੇ ਅੰਦਰ, ਤੇ ਜਿੰਨੀ ਅਸੀਂ ਮਨੀ ਰੇਜ਼ ਕਰਦੇ ਹਾਂ, ਜਿੰਨੇ ਵੀ ਅਸੀਂ ਡਾਲਰਸ ਇਕੱਠੇ ਕਰਦੇ ਹਾਂ, ਉਹ ਇੱਕ ਡਾਲਰ ਡਾਇਬੀਟੀਜ਼ ਕੈਨੇਡਾ ਨੂੰ ਜਾਂਦਾ ਹੈ। ਸੋ ਸਾਡਾ ਇੱਥੇ ਆਉਣ ਦਾ ਮਕਸਦ ਇਹੀ ਹੈ ਕਿ ਅਸੀਂ ਵੀ ਇਸ ਜਿਹੜੀ ਇੱਕ ਕਿਸਮ ਦੀ ਜੰਗ ਹੈ ਇਹ ਚੱਲ ਰਹੀ ਹੈ ਡਾਇਬੀਟੀਜ਼ ਦੇ ਅਗੇਂਸਟ, ਇਹਦੇ ਵਿੱਚ ਆਪਣਾ ਹਿੱਸਾ ਪਾਈਏ ਤੇ ਲੋਕਾਂ ਨੂੰ ਅਵੇਅਰ ਕਰੀਏ, ਸਾਰਿਆਂ ਕੈਨੇਡੀਅਨਸ ਨੂੰ, ਆਪਣੀਆਂ ਫੈਮਲੀਜ਼ ਨੂੰ ਵੀ ਇਸ ਤੋਂ ਆਪਾਂ ਕਿਵੇਂ ਬਚ ਸਕਦੇ ਹਾਂ ਤੇ ਆਪਾਂ ਇਹਦੇ ਲਈ ਕਿਹੜੀਆਂ ਗੱਲਾਂ ਹੈਗੀਆਂ ਉਹਨਾਂ ਨੂੰ ਸਾਵਧਾਨੀ ਉਹਦੇ 'ਤੇ ਵਰਤ ਸਕਦੇ ਹਾਂ। lots of official, lots of organizations ਅੱਜ ਇੱਥੇ ਪਹੁੰਚੇ। ਉਹਨਾਂ ਨੇ ਦੱਸਿਆ ਕਿ ਰਿਸਰਚਰਸ ਜਿਹੜੇ ਆ ਉਹ ਵੀ ਬਹੁਤ ਲੱਗੇ ਹੋਏ ਆ ਕਿ ਕੈਨੇਡਾ ਗੇਵ ਇਨਸੂਲਿਨ ਟੂ ਦਾ ਵਰਲਡ। ਹੁਣ ਆਈਲੈਟ ਸੈਲਸ, ਸਟੈਮ ਸੈਲਸ 'ਤੇ ਰਿਸਰਚ ਚੱਲ ਰਹੀ ਹੈਗੀ ਆ ਤਾਂ ਕਿ ਅਸੀਂ ਡਾਇਬੀਟੀਜ਼ ਦਾ ਕਿਉਰ ਲੱਭਿਆ ਜਾ ਸਕੇ। ਇਨਸੂਲਿਨ ਤੇ ਇੱਕ ਟ੍ਰੀਟਮੈਂਟ ਹੈਗਾ, ਟੈਂਪਰੇਰੀ ਟ੍ਰੀਟਮੈਂਟ, ਪਰ ਜਿਹੜਾ ਕਿਉਰ ਹੈ ਉਹ ਡਾਇਬੀਟੀਜ਼ ਦਾ ਲੱਭਣਾ ਬਹੁਤ ਜ਼ਰੂਰੀ ਹੈਗਾ। ਸਕਾਰਬਰੋ ਦੇ ਵਿੱਚ ਦੋ ਗੱਡੀਆਂ ਦਰਮਿਆਨ ਹੋਈ ਟੱਕਰ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਇਸ ਗੱਲ ਦੀ ਪੁਸ਼ਟੀ ਟੋਰਾਂਟੋ ਪੁਲਿਸ ਵੱਲੋਂ ਕੀਤੀ ਗਈ। ਪੁਲਿਸ ਨੇ ਦੱਸਿਆ ਹੈ ਕਿ ਇੱਕ ਵਿਅਕਤੀ ਨੂੰ ਨਾਜ਼ੁਕ ਹਾਲਤ ਵਿੱਚ ਹਸਪਤਾਲ ਲਿਜਾਇਆ ਗਿਆ, ਬਾਅਦ ਵਿੱਚ ਉਸ ਨੂੰ ਮ੍ਰਿਤਕ ਐਲਾਨਿਆ ਗਿਆ। ਇਸ ਹਾਦਸੇ ਤੋਂ ਬਾਅਦ ਨੇੜਲੀਆਂ ਸੜਕਾਂ ਨੂੰ ਬੰਦ ਕਰ ਦਿੱਤਾ ਗਿਆ ਅਤੇ ਪੁਲਿਸ ਵੱਲੋਂ ਡਰਾਈਵਰਾਂ ਨੂੰ ਬਦਲਵੇਂ ਰੂਟ ਅਪਣਾਉਣ ਦੀ ਸਲਾਹ ਦਿੱਤੀ ਜਾ ਰਹੀ ਹੈ ਕਿਉਂਕਿ ਇਸ ਇਲਾਕੇ ਵਿੱਚ ਆਵਾਜਾਈ ਪ੍ਰਭਾਵਿਤ ਹੋ ਸਕਦੀ ਹੈ। ਹਾਦਸੇ ਦੇ ਕਾਰਨਾਂ ਦੀ ਜਾਂਚ ਫਿਲਹਾਲ ਚੱਲ ਰਹੀ ਹੈ। Emergency services arrived on scene and located 2 victims. They rendered assistance to each victim. Unfortunately, one was pronounced, an adult male, was pronounced deceased on scene, and a second adult male was transported to a trauma center and is currently in critical but stable condition. Our Major Collision Bureau is on scene, and our aerial support unit is assisting them in investigating the incident here today. Our forensic identification service is en route and will be on scene shortly. We are reaching out to the public. Anyone who may have been in the area around 5 o'clock, 5:30 this morning, who may have been driving by and witnessed the incident or may have had dash cam video, please take a look at it. And if you see anything, please call investigators in our Major Collision Bureau. If you wish to remain anonymous and you do have information, you may call Crime Stoppers. ਜਾਂਦੇ ਇੱਕ ਵਾਰ ਫਿਰ ਤੋਂ ਨਜ਼ਰ ਮਾਰ ਲੈਂਦੇ ਹਾਂ ਹੈਡਲਾਈਨਸ ਉੱਤੇ। ਸਿਨਸਿਨੇਟੀ ਵਿਖੇ ਸ਼ਰਧਾ ਅਤੇ ਸਤਿਕਾਰ ਦੇ ਨਾਲ ਮਨਾਇਆ ਗਿਆ ਸ੍ਰੀ ਗੁਰੂ ਨਾਨਕ ਦੇਵ ਜੀ ਦਾ 554ਵਾਂ ਪ੍ਰਕਾਸ਼ ਪੁਰਬ। ਗੁਰਪੁਰਬ ਦੇ ਸੰਬੰਧ ਵਿੱਚ 3 ਦਿਨਾਂ ਵਿਸ਼ੇਸ਼ ਕੀਰਤਨ ਦਰਬਾਰ ਸਜਾਏ ਗਏ। ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਨੇ ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਨੂੰ ਵਾਈਟ ਹਾਊਸ ਦੇ ਵਿੱਚ ਆਉਣ ਦਾ ਦਿੱਤਾ ਸੱਦਾ। ਫੌਜੀ ਮਦਦ ਸਮੇਤ ਕਈ ਮੁੱਦਿਆਂ ਉੱਤੇ ਹੋ ਸਕਦੀ ਹੈ ਚਰਚਾ। ਅਮਰੀਕਾ ਦੇ ਟੈਨੇਸੀ ਦੇ ਵਿੱਚ ਭਿਆਨਕ ਤੂਫਾਨ, 6 ਲੋਕਾਂ ਦੀ ਮੌਤ ਅਤੇ 20 ਤੋਂ ਵਧੇਰੇ ਜ਼ਖਮੀ। 85,000 ਘਰਾਂ ਦੀ ਬਿਜਲੀ ਹੋਈ ਬੰਦ। ਓਨਟਾਰੀਓ ਸਿੱਖ ਗੁਰਦੁਆਰਾ ਕੌਂਸਲ ਦੇ ਸੇਵਾਦਾਰਾਂ ਦੀ ਨਵੀਂ ਕਮੇਟੀ ਦੀ ਹੋਈ ਚੋਣ। ਸਰਦਾਰ ਓਂਕਾਰ ਸਿੰਘ ਗਰੇਵਾਲ ਬਣੇ ਨਵੀਂ ਕਮੇਟੀ ਦੇ ਚੇਅਰਮੈਨ। ਸੋ ਫਿਲਹਾਲ ਦੇ ਲਈ ਨਾਰਥ ਅਮਰੀਕਾ ਨਿਊਜ਼ ਦੇ ਵਿੱਚ ਇੰਨਾ ਹੀ। ਤੇ ਹੁਣ ਮੈਨੂੰ ਇਜਾਜ਼ਤ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।